ਪ੍ਰੋਟੈਕਸ਼ਨ ਬੈਗ ਆਉਂਦਾ ਇਹਦੇ ਨਾਲ। ਹਾਂਜੀ ਨੈਟ YouTube 'ਤੇ ਪਾਈ ਜਾਂਦੀ ਉਹ ਲੋਕੀ ਦੇਖ ਕੇ ਦੁਬਾਰਾ ਸਾਨੂੰ ਕਰ ਨਾਲੇ ਲੋਕਾਂ ਨੂੰ ਉਹਨਾਂ ਥੋੜ੍ਹੀ ਥਿਊਰੀ ਹੁੰਦੀ ਕਿਸ ਤਰ੍ਹਾਂ ਹੁੰਦਾ ਕੰਮ। ਸਹੀ ਕਰਦੇ ਹੋ ਬਹੁਤ ਜ਼ਿਆਦਾ मोबाइल है मतलब अच्छे फिर बात ਇਹਦੇ 'ਚ ਖਾਲੀ ਸੀਮੈਂਟ ਨਹੀਂ ਹੁੰਦਾ, ਬੌਂਡ ਵੀ ਹੁੰਦਾ ਹੈ, ਉਹਦਾ ਗੈਲਨ ਸੀ ਹੈ ਨਾ। ਉਹ 3-4 ਬਾਲਟੀਆਂ ਪਾ ਕੇ ਜੀ ਜੀ ਐਸਾ ਪਾ ਕੇ ਫੁੱਲ
ਕੈਮੀਕਲ ਥੋੜਾ ਲੱਗਿਆ ਕਿ ਇਸ ਨਾਲ ਪਹਿਲੇ ਤਾਂ ਉਹਨਾਂ ਨੇ ਫੁੱਲ ਭਰ ਦਿੱਤਾ ਸੀ ਪਾਣੀ ਨਾਲ ਨਲਕਾ